ਸਕੂਲਾਂ ਦੇ ਵਿਕਾਸ ਕਾਰਜਾਂ ਲਈ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਗ੍ਰਾਂਟ ਦੇ ਵਿੱਚ 1,51,00,000 ਦੀ ਹੀਰਾ ਫੇਰੀ ਦਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਲੈ ਕੇ ਸਿੱਖਿਆ ਅਧਿਕਾਰੀ ਦੇ ਖਿਲਾਫ FIR ਦਰਜ ਹੋਈ ਹੈ। ਇੰਨਾ ਹੀ ਨਹੀਂ, ਸਿੱਖਿਆ ਅਧਿਕਾਰੀ ਦੇ 10 ਹੋਰ ਸਾਥੀਆਂ ਦਾ ਨਾਮ ਵੀ FIR ਦੇ ਵਿੱਚ ਦਰਜ ਕੀਤਾ ਗਿਆ ਹੈ। ਇਹ ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਗੁਰੂ ਹਰ ਸਹਾਇ ਦੇ ਸਕੂਲਾਂ ਦਾ ਹੈ ਜਿੱਥੇ ਵਿਕਾਸ ਕਾਰਜਾਂ ਲਈ ਪੰਜਾਬ ਸਰਕਾਰ ਦੇ ਵੱਲੋਂ ग्रांट जारी की गई सी। इस ग्रांट दे विच 1,51,00,000 दा गबन किया गया है, कपला किया गया है, जिसनु लेके सिक्ख्या अधिकारी दे खिलाफ कार्रवाई की गई है। सिक्ख्या अधिकारी दे खिलाफ FIR दर्ज की गई है, नाल ही उसके 10 साथियों का नाम भी इस FIR दे विच दर्ज किया जा चुका है। पुलिस टीम इस जांच विच जुटिया हुई ने कि आखिर एक कपला किस तरह दे नाल किया गया है। ये शिकायत फिरोजपुर के जिला सिक्ख्या अधिकारी दे वल्लों की गई सी, जिन्हां दे मुताबिक ब्लॉक प्राइमरी सिक्ख्या अधिकारी ते उसके 10 साथियों के वलों मिलकर 1,51,00,000 रुपए की ग्रांट का घपला किया गया है। इसे नूं लैके ही पुलिस के वलों FIR दर्ज करके हुण मामले की जांच पड़ताल की जा रही है। वड्डी गल यह है कि यह ग्रांट स्कूलों के विकास कार्यों के लिए जारी होती है जो कि स्कूलों तक पहुंची नहीं। 1,51,00,000 रुपए की ग्रांट का इतने हीरा फेरी का मामला दसिया जा रहा है। फिलहाल पुलिस जांच विच जुटी हुई है। ਕਰਤਨ ਸਿੰਘ ਰੱਖਿਆ ਜੀ, ਹਾਂਜੀ ਸਰ, ਕਿ ਤੁਹਾਡੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਜੀ, ਸਰਕਾਰੀ ਜਿਹੜੀ ਗ੍ਰਾਂਟ ਸੀ ਉਹਦੀ ਖੁਰਦ-ਬੁਰਦ ਹੋਈ ਹੈ, ਕੀ ਪੂਰਾ ਮਸਲਾ ਕੀ ਹੈ? ਹਾਂ, ਬਲਾਕ ਸਿੱਖਿਆ ਅਫਸਰ ਗੁਰੂ ਸਾਏ ਬਲਾਕ 1 ਗੁਰਮੀਤ ਸਿੰਘ ਉਹਦੇ ਖਿਲਾਫ ਆ, ਤੇ 13 ਬੰਦੇ ਇਹਦੇ ਵਿੱਚ ਹੋਰ ਆ ਜਿਨ੍ਹਾਂ ਦੇ ਖਿਲਾਫ ਜਿਹੜਾ ਬਾਈ ਨੇਮ ਪਰਚਾ ਜਿਹੜਾ ਦਰਜ ਕੀਤਾ ਗਿਆ। ਇਹ SP ਡੀ ਸਾਹਿਬ ਦੀ ਜਿਹੜਾ ਹੈਗਾ ਪੜਤਾਲ ਤੇ ਪਰਚਾ ਜਿਹੜਾ ਦਰਜ ਹੋਇਆ, 1,50,000,000 ਦੇ ਕਰੀਬ ਜਿਹੜਾ ਕਿ ਗ੍ਰਾਂਟਾਂ ਦੇ ਵਿੱਚ ਹੇਰ ਫੇਰ ਹੋਈ ਆ ਉਹਦੇ ਵਿੱਚ FIR ਨੰਬਰ 267 ਅਸੀਂ ਦਰਜ ਕੀਤੀ ਆ, ਅੰਡਰ ਸੈਕਸ਼ਨ 420, 465, 67, 68, 409, 120B। ਉਹਦੇ ਵਿੱਚ ਅਸੀਂ ਹੁਣ ਪੜਤਾਲ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ FIR ਅਸੀਂ ਦਰਜ ਕਰਤੀ ਆ, 1,50,000,000 ਦਾ ਗਬਨ ਹੋਇਆ, ਬਾਈ ਨੇਮ ਜਿਹੜੀ ਹੈਗੀ ਆ FIR ਦਰਜ ਆ। ਇਹਦੇ ਵਿੱਚ ਜਿਹੜੇ ਹੈਗੇ ਆ ਡਾਟਾ ਐਂਟਰੀ ਓਪਰੇਟਰ ਆ ਚਰਨਜੀਤ ਸਿੰਘ ਲੇਖਾਕਾਰਕ ਆ, ਜਿਨ੍ਹਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਹੋਈ ਆ ਰਾਸ਼ੀ, ਉਹ ਸਾਰਿਆਂ ਨੂੰ ਅਸੀਂ ਜਿਹੜਾ ਕਿ ਨਾਮਜ਼ਦ ਕੀਤਾ। ਹੁਣ ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ। ਕੋਈ ਗ੍ਰਿਫਤਾਰੀ ਨਹੀਂ ਹੋਈ? ਨਹੀਂ, ਇਹਦੇ ਵਿੱਚ ਗ੍ਰਿਫਤਾਰੀ ਨਹੀਂ ਹੋਏਗੀ, ਜਲਦੀ ਅਸੀਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਅਰੈਸਟ ਕਰ ਰਹੇ ਹਾਂ ਤੇ ਤਫਤੀਸ਼ ਜਾਰੀ ਆ ਅਗਲੀ। ਸਕੂਲਾਂ ਦੇ ਵਿਕਾਸ ਕਾਰਜਾਂ ਲਈ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਗ੍ਰਾਂਟ ਦੇ ਵਿੱਚ 1,51,00,000 ਦੀ ਹੀਰਾ ਫੇਰੀ ਦਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਲੈ ਕੇ ਸਿੱਖਿਆ ਅਧਿਕਾਰੀ ਦੇ ਖਿਲਾਫ FIR ਦਰਜ ਹੋਈ ਹੈ। ਇੰਨਾ ਹੀ ਨਹੀਂ, ਸਿੱਖਿਆ ਅਧਿਕਾਰੀ ਦੇ 10 ਹੋਰ ਸਾਥੀਆਂ ਦਾ ਨਾਮ ਵੀ FIR ਦੇ ਵਿੱਚ ਦਰਜ ਕੀਤਾ ਗਿਆ ਹੈ। ਇਹ ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਗੁਰੂ ਹਰ ਸਹਾਇ ਦੇ ਸਕੂਲਾਂ ਦਾ ਹੈ ਜਿੱਥੇ ਵਿਕਾਸ ਕਾਰਜਾਂ ਲਈ ਪੰਜਾਬ ਸਰਕਾਰ ਦੇ ਵੱਲੋਂ ਗ੍ਰਾਂਟ ਜਾਰੀ ਕੀਤੀ ਗਈ ਸੀ। ਤਾਂ ਇਸ ਗ੍ਰਾਂਟ ਦੇ ਵਿੱਚ 1,51,00,000 ਦਾ ਗਬਨ ਕੀਤਾ ਗਿਆ ਹੈ, ਕਪਲਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਸਿੱਖਿਆ ਅਧਿਕਾਰੀ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਸਿੱਖਿਆ ਅਧਿਕਾਰੀ ਦੇ ਖਿਲਾਫ FIR ਦਰਜ ਕੀਤੀ ਗਈ ਹੈ, ਨਾਲ ਹੀ ਉਸਦੇ 10 ਸਾਥੀਆਂ ਦਾ ਨਾਮ ਵੀ ਇਸ FIR ਦੇ ਵਿੱਚ ਦਰਜ ਕੀਤਾ ਜਾ ਚੁੱਕਿਆ ਹੈ। ਪੁਲਿਸ ਟੀਮਾਂ ਇਸ ਜਾਂਚ ਵਿੱਚ ਜੁਟੀਆਂ ਹੋਈਆਂ ਨੇ ਕਿ ਆਖਿਰ ਇਹ ਕਪਲਾ ਕਿਸ ਤਰ੍ਹਾਂ ਦੇ ਨਾਲ ਕੀਤਾ ਗਿਆ ਹੈ। ਇਹ ਸ਼ਿਕਾਇਤ ਫਿਰੋਜ਼ਪੁਰ ਦੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਵੱਲੋਂ ਕੀਤੀ ਗਈ ਸੀ, ਜਿਨ੍ਹਾਂ ਦੇ ਮੁਤਾਬਿਕ ਬਲਾਕ ਪ੍ਰਾਇਮਰੀ ਸਿੱਖਿਆ ਅਧਿਕਾਰੀ ਅਤੇ ਉਸਦੇ 10 ਸਾਥੀਆਂ ਦੇ ਵੱਲੋਂ ਮਿਲ ਕੇ 1,51,00,000 ਰੁਪਏ ਦੀ ਗ੍ਰਾਂਟ ਦਾ ਕਪਲਾ ਕੀਤਾ ਗਿਆ ਹੈ। ਇਸੇ ਨੂੰ ਲੈ ਕੇ ਹੀ ਪੁਲਿਸ ਦੇ ਵੱਲੋਂ FIR ਦਰਜ ਕਰਕੇ ਹੁਣ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਵੱਡੀ ਗੱਲ ਇਹ ਹੈ ਕਿ ਇਹ ਗ੍ਰਾਂਟ ਸਕੂਲਾਂ ਦੇ ਵਿਕਾਸ ਕਾਰਜਾਂ ਦੇ ਲਈ ਜਾਰੀ ਹੁੰਦੀ ਹੈ ਜੋ ਕਿ ਸਕੂਲਾਂ ਤੱਕ ਪਹੁੰਚੀ ਨਹੀਂ, ਅਤੇ 1,51,00,000 ਰੁਪਏ ਦੀ ਗ੍ਰਾਂਟ ਦਾ ਇੱਥੇ ਹੀਰਾ ਫੇਰੀ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ।